मेरा रंग दे बसंती चोला, माए रंग दे बसंती चोला, मेरा रंग दे बसंती चोला, माए रंग दे बसंती चोला, मेरा रंग दे, मेरा रंग दे, मेरा रंग दे, अजीत वैब टीवी की टीम इस वेले पहुंची है शहीद आजम सरदार भगत सिंह जी के जद्दी घर खटखड़ कलां विखे, जिस घर नूं असीं तुहानूं दिखा रहे हैं किस तरह छोटियां इट्टां दा इह घर बनिया होया, घर दे विच खूह बनिया होया और पुराणियां जादां उसे तरह तुहानूं दिखा रहे हैं कि किस तरह उन्हों का पुराना घर है जिन्हों असी थानू दिखा रहे हैं कि इस घर के शहीद आजम सरदार भगत सिंह के पिता किशन सिंह, दादा अर्जन सिंह अते होर परिवार ने अपनी जिंदगी बसर की, चाचा अजीत सिंह इस घर रेंदे रहे, इस घर के भगत सिंह ने रेंद्या इत्थे ही दमुखा बीजिया और वख वख जादा जिहड़ियां सरदार भगत सिंह दियां इस घर दे नाल जुड़ियां होईयां, जिन्हां दे विहड़े दे विच अज भी वह खूह याद वजों बनिया होया और घर दे विच तुहानूं दिखा रहे हां वख वख भांडे जिहड़े उन्हां दे घर दे विच पए ने, उस समें दे पुराणियां यादां जिहड़ियां अज भी ताज़ा हो रहियां ने, घर का पुराना समान उस तरह रख्या होया थानू दिखा रहे हैं खटखड़ कलां दे विच शहीद आजम सरदार भगत सिंह दा जद्दी पिंड खटखड़ कलां दा घर, और जिथे चुल्हा बनिया होया उही पुराना चुल्हा ते बाकी समान ਜਿਵੇਂ ਆ ਤੁਹਾਨੂੰ ਘਰ ਦੇ ਵਿੱਚ ਦਿਖਾ ਰਹੇ ਹਾਂ, ਉਹਨਾਂ ਦਾ ਕਮਰਾ ਭਗਤ ਸਿੰਘ ਦਾ ਔਰ ਪੁਰਾਣੀ ਤਸਵੀਰਾਂ ਜਿਹੜੀਆਂ ਉਹਨਾਂ ਦੇ ਘਰ ਦੀਆਂ ਤੁਸੀਂ ਦੇਖ ਰਹੇ ਹੋ, ਭਗਤ ਸਿੰਘ ਦੀ ਪਹਿਲੀ ਪੁਰਾਣੀ ਤਸਵੀਰ ਨਾਲ ਚਰਖਾ ਅਤੇ ਹੋਰ ਸਮਾਨ ਪਿਆ ਹੋਇਆ, ਔਰ ਭਗਤ ਸਿੰਘ ਦੀ ਜਿਹੜੀ ਪੁਰਾਣੀ ਤਸਵੀਰ ਆ ਘਰ ਦੇ ਵਿੱਚ ਅਤੇ ਇਸੇ ਤਰ੍ਹਾਂ आ दूसरे कमरे दे विच तुहानू असी विखाउण जा रहे हैं, बाकी समान जिवें पिया उन्हां दा समान उस तरह इस वेले भी शोभत है जिन्हों संभाल के रख्या होया ते वख वख भांडे पए हुए हैं, पीढ़ियां पई हुई हैं ते मूढ़े पए हुए हैं, गागरां पईआं हुईआं हैं, थाल पुराने कहें दे पे हुए हैं, तो घर दे विच पुरानिया यादा जिहड़ियां अज भी उस तरह तुहानू दिखा रहे हैं, और वड्डी गिणती दे विच लोग इस घर नूं वेखण आ रहे हैं, घर दे सामने सुंदर पार्क बनिया होया। सेवा देश दी जिंदड़ी है बड़ी औखी, गल्लां करनियां ढेर सखलियां ने, जिन्हां देश सेवा विच पैर पाया उन्हां लख मुसीबतां झलियां ने। अज असीं पहुंचे हां शहीद आजम सरदार भगत सिंह जी दे जद्दी पिंड खटखड़ कलां विखे, अजीत वैब टीवी दी टीम वल्लों आप जी दा स्वागत है। असीं तुहानूं दिखा रहे हां शहीद आजम सरदार भगत सिंह दा स्मारक, और जिथे हर तरह दीआं वनगियां ने वख-वख साके दर्साए जा रहे ने। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਇਹਨਾਂ ਦੀ ਸ਼ਹੀਦੀ 'ਤੇ ਅਸੀਂ ਆਪਣੇ ਵੱਲੋਂ ਸਾਰੀ ਟੀਮ ਵੱਲੋਂ ਉਹਨਾਂ ਨੂੰ ਨਮਨ ਕਰਦੇ ਹਾਂ, ਸ਼ਹੀਦਾਂ ਨੂੰ ਕੋਟੀ ਕੋਟੀ ਧੰਨਵਾਦ, ਸਾਡੇ ਵੀਰ ਜੀ ਦਾ ਵੀ ਜੋ ਸਾਡੀਆਂ ਇੰਟਰਵਿਊਆਂ ਇੱਥੇ ਕਰਦੇ ਨੇ, ਅਤੇ ਇੱਥੇ 20-21 ਅਤੇ 22 ਤੋਂ ਪਿੰਡ ਵੱਲੋਂ ਇਲਾਕਾ ਨਿਵਾਸੀਆਂ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਇਸ ਸਮਾਰਕ 'ਤੇ ਅਖੰਡ ਪਾਠ ਦੀ ਸੇਵਾ ਕਰਵਾਈ ਜਾਂਦੀ ਆ ਜੀ, ਲੰਗਰ ਦੀ ਸੇਵਾ ਕਰਵਾਈ ਜਾਂਦੀ ਆ, ਅਤੇ ਬਾਕੀ ਜੋ ਵੀ ਆ
सरकारां नूं साडा एक मैसेज आ जी भी सिर्फ यादां बनाउने आ जां उहनां दे आपां बुत ते फुल माला भेट करके जल जांदे आ, इत्थों तक सीमित नहीं रहना चाहीदा। मुड़ के इन्हां चीज़ां दी मेंटेनेंस बहुत जरूरी है जी। जिदां हुण म्यूजियम दे विच इत्थे लाइटां ला लो जां आ 3 साल तो कंटीन बनी हुई है, किसे नूं नहीं दित्ती। इह मेंटेनेंस दुखों ही चीज़ां मुड़ के ला खुरदबर्द हो रहीयां ने जी। ਕਿਹੜੀਆਂ ਕਿਹੜੀਆਂ ਘਾਟਾਂ ਹਨ ਇਸ ਵੇਲੇ ਜਿਹੜੀਆਂ ਤੁਸੀਂ ਮਹਿਸੂਸ ਕਰ ਰਹੇ ਹੋ? ਘਾਟਾਂ ਤਾਂ ਇੱਕ ਤਾਂ ਜੀ, ਦੂਜਾ ਇੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਮਿਊਜ਼ੀਅਮ 'ਤੇ ਸਫਾਈ ਲਈ ਕੋਈ ਕਰਮਚਾਰੀ ਨਹੀਂ ਹੈਗਾ। ਪਿੰਡ ਵਿੱਚ ਗਰਾਊਂਡ ਦੀ ਬਹੁਤ ਵੱਡੀ ਸਮੱਸਿਆ, ਉਹ ਜੋ ਨੌਜਵਾਨ ਪੀੜ੍ਹੀ ਨੂੰ ਗੇਮਾਂ ਵੱਲ ਖੇਡਾਂ ਵੱਲ ਜੋੜਨ ਲਈ ਉਹ ਗਰਾਊਂਡ ਦੀ ਸਮੱਸਿਆ ਬਹੁਤ ਜ਼ਰੂਰੀ ਹੈ ਇਸ ਪਿੰਡ ਵਿੱਚ। ਅਤੇ ਇੱਦਾਂ ਦੀਆਂ ਕੁਛ ਛੋਟੀਆਂ ਛੋਟੀਆਂ ਚੀਜ਼ਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਸਰਕਾਰ ਨੂੰ। ਬਾਕੀ ਨੌਜਵਾਨਾਂ ਨੂੰ ਇਹ ਬੇਨਤੀ ਆ ਵੀ ਜੇ ਆਪਾਂ ਨਸ਼ੇ ਨੂੰ ਛੱਡ ਕੇ ਭਗਤ ਸਿੰਘ ਦੀ ਸੋਚ ਉਹਦੀਆਂ ਕਿਤਾਬਾਂ ਪੜ੍ਹੀਆਂ ਜਾਣ, ਆਪਣੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਬਹੁਤ ਅੱਗੇ ਜਾ ਸਕਦੀ ਆ, ਪੰਜਾਬੀ ਬਹੁਤ ਅੱਗੇ ਜਾ ਸਕਦੇ ਕੁਰਬਾਨੀਆਂ ਦੇਣ ਤੱਕ। ਅੱਜ ਤੱਕ ਜੋ ਪੰਜਾਬੀਆਂ ਦਾ ਰੋਲ ਰਿਹਾ ਉਹ ਸਾਰਿਆਂ ਨੂੰ ਪਤਾ। ਕੂਕਾ ਮੂਵਮੈਂਟ ਦੇ ਵਿੱਚ ਵੀ ਤੁਸੀਂ ਦੇਖਿਆ ਵੀ 66 ਕੂਕੇ ਨਾਮਧਾਰੀ ਉੱਥੇ ਮਲੇਰਕੋਟਲੇ, ਉਹਨਾਂ ਦੀ ਯਾਦ ਵਿੱਚ ਇੱਥੇ ਵੀ ਤੋਪਾਂ ਦਾ ਲਾਇਆ ਗਿਆ ਅੰਦਰ ਮਿਊਜ਼ੀਅਮ ਦੇ। ਅਤੇ ਬਾਕੀ ਕਿਸਾਨੀ ਮੁੱਦਿਆਂ 'ਤੇ ਜਿਹੜੀ ਗੱਲ ਆ ਉਹ ਆਪਾਂ ਸਿਰਫ ਭਗਤ ਸਿੰਘ ਦੀ ਸੋਚ ਨਹੀਂ, ਉਹਨਾਂ ਦੀਆਂ ਹੋਰ ਵੀ ਬੜੀਆਂ ਸੋਚਾਂ ਨੇ। ਕਿਸਾਨੀ ਮੁੱਦਿਆਂ 'ਤੇ ਵੀ ਸਾਨੂੰ ਗੌਰਮੈਂਟ ਦੇ ਨਾਲ ਲੜਨਾ ਪਊਗਾ। ਪਹਿਲਾਂ ਅਸੀਂ ਅੰਗਰੇਜ਼ਾਂ ਨਾਲ ਲੜੇ ਅਤੇ ਹੁਣ ਅਸੀਂ ਆਪਣੀਆਂ ਜਿਹੜੀਆਂ ਅਸੀਂ ਬਣਾਈਆਂ ਗੌਰਮੈਂਟਾਂ ਹੁਣ ਅਸੀਂ ਉਹਨਾਂ ਨਾਲ ਲੜੇ। ਗੋਰਿਆਂ ਨੂੰ ਭਜਾਇਆ, ਕਾਲੇ ਆ ਗਏ, ਗੱਲ ਸੇਮ ਹੀ ਰਹਿ ਗਈ। ਪਰ ਜਿਹੜਾ ਗਰੀਬ ਆ ਉਹ ਗਰੀਬ ਆ, ਜਿਹੜਾ ਅਮੀਰ ਆ ਉਹ ਅਮੀਰ ਆ। ਇਹ ਸਾਡੀਆਂ ਗੌਰਮੈਂਟਾਂ ਦੀਆਂ ਕੁਛ ਘਾਟਾਂ ਨੇ ਜਿਹੜੀਆਂ ਇਹਨਾਂ ਵੱਲ ਧਿਆਨ ਦੇਣਾ ਪਊਗਾ ਆਪਾਂ ਸਾਰਿਆਂ ਨੂੰ ਜੀ। ਪਿੰਡ ਦਾ ਮੇਰਾ ਖੜਕੜ ਕਰਦਾ ਜੀ, ਨਾਮ ਹੈ ਦਲਵਿੰਦਰ ਸਿੰਘ। ਅਤੇ ਪਿੰਡ ਵਾਸੀਆਂ ਵੱਲੋਂ ਜੋ ਵੀ ਕੀਤਾ ਜਾ ਰਿਹਾ ਆ ਉਹਦੀ ਸ਼ਲਾਘਾ ਕਰਦੇ ਹਾਂ ਅਸੀਂ, ਬਾਕੀ ਅਸੀਂ ਕਰਦੇ ਹਾਂ ਜੀ ਜੋ ਸਰਕਾਰਾਂ ਕਰ ਰਹੀਆਂ। ਮੈਂ ਤਾਂ ਜੀ ਬਹੁਤਾ ਜ਼ਿਆਦਾ ਨਾਂ ਕਹਿੰਦਾ ਹੋਇਆ ਸ਼ਹੀਦ ਭਗਤ ਸਿੰਘ ਦੇ ਸੋਚ 'ਤੇ ਪਹਿਰਾ ਦਿੰਦੇ ਹਾਂ, ਉਹਦੀ ਸੋਚ ਨੂੰ ਲੈ ਕੇ ਅੱਗੇ ਤੁਰਿਓ ਹਾਂ ਅਤੇ ਤੁਰਾਂਗੇ। 23 ਮਾਰਚ ਨੂੰ ਕਿਸਾਨੀ ਸੰਘਰਸ਼ ਦੇ ਮੱਦੇਨਜ਼ਰ ਇੱਥੇ ਵੱਡਾ ਮਹਾਂਸਭਾ ਹੋ ਰਹੀ ਆ। ਮੈਂ ਤਾਂ ਦੇਸ਼ ਵਾਸੀਆਂ ਨੂੰ ਇਹੀ ਕਹੂੰਗਾ ਕਿ ਹੁੰਮ ਹੁੰਮਾ ਕੇ 22 ਅਤੇ 23 ਨੂੰ ਪਹੁੰਚੋ ਅਤੇ ਕਾਲੇ ਕਾਨੂੰਨਾਂ ਦੇ ਖਿਲਾਫ਼ ਜੰਗ ਜਿਹੜੀ ਛੇੜੀ ਹੋਈ ਆ ਉਹਨੂੰ ਫਤਿਹ ਕਰੀਏ। ਅਤੇ ਬਾਕੀ ਸਰਕਾਰਾਂ ਆਪਣਾ ਕੰਮ ਕਰਦੀਆਂ ਉਹਦੇ ਵਿੱਚ ਸਾਡਾ ਜ਼ਿਆਦਾ ਯੋਗਦਾਨ ਵਾ। ਜਦੋਂ ਅਸੀਂ ਸ਼ਰਾਬ ਦੇ ਅਤੇ ਲਾਲਚ ਦੇ ਪਿੱਛੇ ਆ ਕੇ ਵੋਟਾਂ ਪਾਉਂਦੇ ਇਹਨਾਂ ਨੂੰ, ਵੋਟਾਂ ਪਾ ਕੇ ਇਹਨਾਂ ਨੂੰ ਭੇਜ ਦਿੰਦੇ ਹਾਂ ਅਤੇ ਮਗਰੋਂ ਇਹ ਸਾਡੀ ਗੱਲ ਘੱਟ ਅਤੇ ਕੋਵਿਡ ਘਰਾਣਿਆਂ ਦੀ ਗੱਲਾਂ ਜ਼ਿਆਦਾ ਕਰਦੇ ਆ। ਅਤੇ ਇਹਨਾਂ ਨੂੰ ਠੋਕੋ, ਵੋਟ ਨਾ ਪਾਓ ਇਹਨਾਂ ਨੂੰ, ਆਪਣੀ ਸਰਕਾਰ ਆਪ ਬਣਾਓ ਅਤੇ ਤਕੜੇ ਹੋਵੋ। ਇਹਨਾਂ ਤੋਂ ਆਪਣੇ ਜਿਹੜੇ ਆ ਜਿੱਦਾਂ ਇਹ ਵਾਅਦੇ ਕਰਦੇ ਆ ਕਿ ਅਸੀਂ ਆਹ ਕਰਾਂਗੇ, ਯੇ ਕਰਾਂਗੇ, ਵੋ ਕਰਾਂਗੇ, ਬਹੁਤ ਵਾਅਦੇ ਕੀਤੇ ਕੈਪਟਨ ਸਾਹਿਬ ਨੇ ਵੀ, ਬਾਦਲ ਸਾਹਿਬ ਨੇ ਬਹੁਤ ਵਾਅਦੇ ਕੀਤੇ, ਪਰ ਪੂਰੇ ਕੌਣ ਕਰਦਾ? ਹਾਂਜੀ, ਮੈਂ ਰਾਮ ਸਿੰਘ ਨੂਰਪੁਰੀ, ਮੈਂ ਇਸ ਧਰਤੀ ਨੂੰ ਸਲਾਮ ਕਰਨ ਆਇਆ ਜਿਸ ਧਰਤੀ ਤੋਂ ਭਾਰਤ ਦੇ ਅੰਦਰ ਆਜ਼ਾਦੀ ਦੀ ਲਹਿਰ ਦਾ ਬਿਗਲ ਵੱਜਿਆ ਸੀ। ਅੰਗਰੇਜ਼ ਸਾਮਰਾਜ ਨੂੰ ਬਾਹਰ ਕੱਢ ਕੇ ਭਗਤ ਸਿੰਘ ਦੇ ਪਰਿਵਾਰ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਔਰ ਜਿਹੜੇ ਅੱਜ 3 ਕਾਲੇ ਕਾਨੂੰਨ ਮੋਦੀ ਦੀ ਸਰਕਾਰ ਲੈ ਕੇ ਆਈ ਆ, ਇਹ ਉਸ ਵੇਲੇ ਵੀ ਚਾਚਾ ਅਜੀਤ ਸਿੰਘ ਨੇ 1906 ਵਿੱਚ ਲੜਾਈ ਜਿਹੜੀ ਆ ਸ਼ੁਰੂ ਕੀਤੀ ਸੀ, ਔਰ ਸਰਕਾਰ ਨੂੰ ਲੋਕਾਂ ਦਾ ਰੋਹ ਕਰਕੇ ਉਹ ਕਾਨੂੰਨ ਵਾਪਸ ਲੈਣੇ ਪਏ ਸੀ। ਇਸ ਧਰਤੀ 'ਤੇ ਬਹੁਤ ਵੱਡੇ ਜਿਹੜੇ ਸੰਘਰਸ਼ ਲੜ ਹੋਏ ਆ, ਔਰ ਆਸ ਕਰਦੇ ਹਾਂ ਜਿਹੜੀ 23 ਤਰੀਕ ਨੂੰ ਸੰਯੁਕਤ ਮੋਰਚੇ ਵੱਲੋਂ ਰੈਲੀ ਕੀਤੀ ਜਾਣੀ, ਉਹ ਰੈਲੀ ਮਹਾਨ ਹੋਏਗੀ ਔਰ ਮੋਦੀ ਸਰਕਾਰ ਦੇ ਕਫਨ ਦੇ ਵਿੱਚ ਕਿਲ ਹੋਊਗਾ। ਔਰ ਸ਼ਹੀਦ ਭਗਤ ਸਿੰਘ ਦਾ ਜਿਹੜੀ ਵਿਚਾਰਧਾਰਾ ਆ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਅੱਜ ਵੀ ਉਵੇਂ ਕਾਇਮ ਆ ਜਿਸ ਤਰ੍ਹਾਂ ਉਹਨੇ ਸ਼ੁਰੂ ਕੀਤਾ ਸੀ। ਅੱਜ ਵੀ ਸਾਮਰਾਜੀ ਦੇਸ਼ ਜਿਹੜੇ ਸਾਡੇ ਦੇਸ਼ ਨੂੰ ਲੁੱਟਣਾ ਚਾਹੁੰਦੇ ਆ, ਅੱਜ ਵੀ ਐਸੇ ਕਾਨੂੰਨ ਬਣਵਾ ਕੇ ਕਿਸਾਨੀ ਕੋਲੋਂ ਜ਼ਮੀਨ ਖੋਣੀ ਚਾਹੁੰਦੇ ਆ ਔਰ ਸਾਡਾ ਕਿੱਤਾ ਖਰਾਬ ਕਰਨਾ ਚਾਹੁੰਦੇ ਆ। ਮੈਂ ਤੁਹਾਡੇ ਜੀ ਟੀਮ ਦਾ ਇੱਥੇ ਆਏ ਹੋਇਆਂ ਦਾ ਬੜਾ ਧੰਨਵਾਦੀ ਹਾਂ। ਮੈਂ ਇਸ ਪਿੰਡ ਨੂੰ ਬਿਲੋਂਗ ਕਰਦਾ ਹਾਂ, ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਨੂੰ। ਮੇਰਾ ਇੱਕੋ ਹੀ ਸੰਦੇਸ਼ ਆ ਆਪਣੇ ਦੇਸ਼ ਦੇ, ਪੰਜਾਬ ਦੇ ਨੌਜਵਾਨਾਂ ਨੂੰ, ਨਸ਼ਿਆਂ ਨੂੰ ਛੱਡ ਕੇ ਭਗਤ ਸਿੰਘ ਦੇ ਦੱਸੇ ਹੋਏ ਮਾਰਗ 'ਤੇ ਸਾਨੂੰ ਚੱਲਣਾ ਚਾਹੀਦਾ। ਸਰਕਾਰਾਂ ਜੋ ਵੀ ਕਰਦੀਆਂ ਆ ਬਹੁਤ ਗਲਤ ਕਰ ਰਹੀਆਂ ਸਾਡੇ ਨਾਲ, ਅਸੀਂ ਕੁਛ ਹੱਦ ਤੱਕ ਅਸੀਂ ਵੀ ਜ਼ਿੰਮੇਵਾਰ ਹਾਂ ਇਸ ਦੇ, ਜੋ ਅਸੀਂ ਲਾਲਚ ਵਿੱਚ ਆ ਕੇ ਇਹਨਾਂ ਨੂੰ ਵੋਟਾਂ ਪਾ ਦਿੰਦੇ ਹਾਂ, ਬਾਅਦ ਵਿੱਚ ਫਿਰ ਸਾਨੂੰ ਪਛਤਾਉਣਾ ਪੈਂਦਾ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਵੀ ਇੱਕਜੁੱਟ ਹੋ ਕੇ ਆਪਣੀਆਂ ਆਪਸੀ ਰੰਜਿਸ਼ਾਂ ਨੂੰ ਭੁੱਲ ਕੇ ਸਾਨੂੰ ਇਹਨਾਂ ਸਰਕਾਰਾਂ ਦੇ ਖਿਲਾਫ਼ ਇੱਕਜੁੱਟ ਹੋ ਕੇ ਲੜਾਈ ਲੜਨੀ ਚਾਹੀਦੀ ਆ।
ਅਤੇ ਇਹ ਲੜਾਈ ਅਸੀਂ ਤਾਂ ਹੀ ਜਿੱਤ ਪਾਵਾਂਗੇ ਜਦੋਂ ਅਸੀਂ ਇਕਜੁੱਟ ਹੋਵਾਂਗੇ। ਉੱਦਾਂ ਮੁਸ਼ਕਲ ਆ ਸਾਡੇ ਲਈ ਇਹ। ਹਾਂਜੀ ਹਾਂਜੀ, ਮੈਂ ਸੁਰਿੰਦਰ ਸਿੰਘ ਬੈਂਸ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਨਵਾਂਸ਼ਹਿਰ। ਅਤੇ ਮੈਂ ਸ਼ਹੀਦੇ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਵਿਚਾਰਾਂ ਨੂੰ ਅਸੀਂ ਅਪਣਾਏ ਹਾਂ। ਅਤੇ ਉਹਨਾਂ ਦਾ ਸੁਪਨਾ ਸੀਗਾ ਵੀ ਜਦੋਂ ਤੱਕ ਬੰਦੇ ਦੇ ਹੱਥੋਂ ਬੰਦੇ ਦੀ ਲੁੱਟ ਨਹੀਂ ਖਤਮ ਹੁੰਦੀ, ਉਦੋਂ ਤੱਕ ਸਹੀ ਜਿਹੜਾ ਆ ਉਹ ਕਿਸਾਨ ਮਜ਼ਦੂਰ ਦਾ ਰਾਜ ਨਹੀਂ ਹੈ। ਅਤੇ ਉਹ ਹਜੇ ਜਾਰੀ ਆ, ਕਿਉਂਕਿ ਉਹੀ ਲੜਾਈ ਆਪਾਂ ਜਿਹੜੀ ਬਾਬੇ ਨਾਨਕ ਨੇ ਸ਼ੁਰੂ ਕੀਤੀ ਸੀਗੀ, ਸਾਡੇ ਗਦਰੀ ਬਾਬਿਆਂ ਨੇ, ਸ਼ਹੀਦਾਂ ਨੇ, ਸਾਰਿਆਂ ਨੇ ਸ਼ੁਰੂ ਕੀਤੀ ਸੀਗੀ। ਅਤੇ ਮਲਕ ਭਾਗੋਆਂ ਦੇ ਖਿਲਾਫ ਭਾਈ ਲਾਲੋਆਂ ਦੀ ਲੜਾਈ ਜਿਹੜੀ ਉਹ ਲਗਾਤਾਰ ਚੱਲ ਰਹੀ ਆ, ਅਤੇ ਅੱਜ ਵੀ ਦਿੱਲੀ ਦੀਆਂ ਬਰੂਹਾਂ 'ਤੇ ਅਸੀਂ ਉਹੀ ਜੰਗ ਲੜ ਰਹੇ ਹਾਂ ਜਿਹੜੀ ਬਾਬੇ ਨਾਨਕ ਨੇ ਸ਼ੁਰੂ ਕੀਤੀ ਸੀਗੀ। ਅਤੇ ਅੱਜ ਵੀ ਉਹੀ ਮਲਕ ਭਾਗੋ, ਚਾਹੇ ਉਹਨਾਂ ਦਾ ਕਾਰਪੋਰੇਟ 'ਚ ਰੂਪ ਜਿਹੜਾ ਸਰਮਾਏਦਾਰੀ 'ਚ ਬਦਲ ਗਿਆ ਆ, ਪਰ ਹੈ ਉਹੀ ਕੁਛ ਹੈ। ਅਤੇ ਜਿਹੜੀਆਂ ਇਹ ਸਰਕਾਰਾਂ ਦਾ ਰੋਲ ਰਿਹਾ ਆ ਲੰਮੇ ਸਮੇਂ ਤੋਂ, ਅਤੇ 70-72 ਸਾਲ ਤੋਂ ਜਨ ਸਾਨੂੰ ਕਹਿੰਦੇ ਆਜ਼ਾਦੀ ਮਿਲੀ ਆ, ਉਹ ਆਜ਼ਾਦੀ ਕਿਹਨਾਂ ਦੇ ਹੱਕ 'ਚ ਭੁਗਤੀ ਆ ਉਹ ਸਾਹਮਣੇ ਸਾਰਿਆਂ ਨੂੰ ਦਿਸ ਰਿਹਾ ਆ। ਅਤੇ ਉਹਦੇ ਵਿੱਚ ਜਿਹੜੇ ਭਾਈ ਲਾਲੋ ਆ ਉਹ ਪੂਰੇ ਹਜੇ ਪਿੰਡਾਂ ਦੇ ਵਿੱਚ ਉਹੀ ਦੱਬੇ ਪਏ ਆ, ਗਰੀਬ ਹੈ ਸਾਰੇ। ਅਤੇ ਜਿਹੜੇ ਮੋਟੇ ਮੋਟੇ ਲੋਕ ਹੈ ਉਹਨਾਂ ਦੇ ਹੱਕ 'ਚ ਆਜ਼ਾਦੀ ਆਈ ਆ, ਇਸੇ ਕਾਰਪੋਰੇਟ ਘਰਾਣੇ ਜਿਹੜੇ ਆ ਉਹਨਾਂ ਨੇ ਤਰੱਕੀ ਕੀਤੀ ਆ। ਇਹ ਸਨ ਵੱਖ ਵੱਖ ਬੁਲਾਰੇ ਜਿਨ੍ਹਾਂ ਨੇ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਦੇ ਸ਼ਹੀਦੀ ਦਿਨ ਦੇ ਉੱਤੇ ਖੜਕੜ ਕਲਾਂ ਵਿਖੇ ਆਪਣੇ ਵਿਚਾਰ ਰੱਖੇ। ਮੈਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਕੈਮਰਾਮੈਨ ਗੁਰਜਿੰਦਰ ਸਿੰਘ ਗੁਰੂ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ, ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।